ਬਾਲਕ ਵਿੱਦਿਆ ਦੇ ਅਧੀਨ ਇੱਕ ਛੜਾ ਜੇ ਸਕੂਲੋਂ ਪੜ੍ਹ ਕੇ ਆਉਂਦਾ, ਪਰ ਬਤੰਦਰ ਘਰੇ ਆ ਕੇ ਪ੍ਰੈਕਟਿਸ ਚੁੱਲ੍ਹੇ ਮੂਹਰੇ ਬੈਠ ਕੇ ਕਰਦਾ, ਜਿੱਥੇ ਛੋਟੀ ਭਰਜਾਈ ਨੇ ਰੋਟੀਆਂ ਬਣਾਉਣੀਆਂ ਹੁੰਦੀਆਂ ਨੇ। ਜੇ ਉਹ ਘੁੱਟ ਕੱਢ ਕੇ ਰੋਟੀ ਪਕਾਉਂਦੀ ਹੈ ਤਾਂ ਵਿਚਾਰੀ ਦੇ ਹੱਥ ਛੱਡਦੇ ਨੇ, ਨਾ ਉਹ ਰੋਕਦੀ ਹੈ ਨਾ ਤਾਂ ਬਤੰਦਰ ਕੀ ਜਵਾਬ ਦਿੰਦਾ ਧਿਆਨ ਦੇਣਾ। ਦੇਖਾ ਜਗ੍ਹਾ ਬਹੁਤ ਹੈ ਟਿਹਰੀ, ਤੂੰ ਥੋੜੀ ਪਰਾਂ ਨੂੰ ਕਰ ਲੈ ਪੀੜੀ, ਦੇਖਾ ਜਗ੍ਹਾ ਬਹੁਤ ਹੈ ਟਿਹਰੀ, ਥੋੜੀ ਪਰਾਂ ਨੂੰ ਕਰ ਲੈ ਪੀੜੀ, ਇੱਥੇ ਮੈਂ ਲਿਖਣੀ ਹੈ ਕੀੜੀ। ਚੁੱਲ੍ਹੇ ਮੂਹਰੇ ਰੇਤ ਲਾ ਕੇ ਉਂਗਲ ਦੇ ਨਾਲੇ ਅੱਖਰ ਲਿਖਦਾ, ਓਲੀ ਮੈਂ ਅਨਪੜ ਹਲਵਾ ਬੰਦਾ ਅੱਜ ਕੱਲ ਪੈਂਤੀ ਪੌਣੀ ਚੱਕਦਾ, ਵੇ ਤੂੰ ਚੱਕਾ ਚੱਕਾ ਜੱਗਾ ਚੱਕਾ ਨੰਗੇ ਤੱਕ ਤਾਂ ਲਿਆ, ਵੇ ਤੂੰ ਚੱਕਾ ਚੱਕਾ ਜੱਗਾ ਚੱਕਾ ਨੰਗੇ ਤੱਕ ਤਾਂ ਲਿਆ। ਜਦ ਮੈਂ ਚੱਚਾ ਲਿਖਣ ਲੱਗਦਾ ਸੌਰਾ ਚੁੱਲ੍ਹੇ ਵਿੱਚ ਜਾ ਵੜਦਾ, ਜਦ ਮੈਂ ਚੱਚਾ ਲਿਖਣ ਲੱਗਦਾ ਸੌਰਾ ਚੁੱਲ੍ਹੇ ਵਿੱਚ ਜਾ ਵੜਦਾ। ਜੇ ਪੜਿਆ ਹੁੰਦਾ ਤਾਂ ਐਤਕੀ ਵੋਟਾਂ ਵਿੱਚ ਵੀ ਖੜਦਾ, ਜੇ ਪੜਿਆ ਹੁੰਦਾ ਤਾਂ ਐਤਕੀ ਵੋਟਾਂ ਵਿੱਚ ਵੀ ਖੜਦਾ। ਪੜ੍ਹ ਲਿਖਣਾ ਮੈਂ ਜਾਵਾਂ ਸਾਰਾ ਪਿੰਡ ਮੇਰੇ ਤੇ ਸੜਦਾ, ਕਿਧਰੇ ਪੜ੍ਹ ਲਿਖਣਾ ਮੈਂ ਜਾਵਾਂ ਸਾਰਾ ਪਿੰਡ ਮੇਰੇ ਤੇ ਸੜਦਾ। ਮੇਰਾ ਜੇਠ ਕਵੀ ਸ਼ਰਨੀ ਅੱਜ ਕੱਲ ਨਵੇਂ ਟੋਟ ਕੇ ਕਰਦਾ, ਮੇਰਾ ਜੇਠ ਕਵੀ ਸ਼ਰਨੀ ਅੱਜ ਕੱਲ ਨਵੇਂ ਟੋਟ ਕੇ ਕਰਦਾ। ਕਰਨੇ ਦਸਖਤ ਵੀ ਨਹੀਂ ਆਉਂਦੇ ਸਾਰੇ ਗਿਆਨੀ ਆਖ ਬੁਲਾਉਂਦੇ, ਓ ਮਾਨ ਮਰਾੜਾ ਵਾਲੇ ਵਰਗੇ ਨਿਓ ਕੇ ਮੈਨੂੰ ਹੱਥ ਮਲਾਉਂਦੇ। ਅੱਤੇ ਬਾਤ ਕਲੰਦਰ ਹੋਣਗੇ ਪਰ ਤੂੰ ਸਾਰਿਆਂ ਤੋਂ ਚੜਦਾ, ਅੱਤੇ ਬਾਤ ਕਲੰਦਰ ਹੋਣਗੇ ਪਰ ਤੂੰ ਸਾਰਿਆਂ ਤੋਂ ਚੜਦਾ। ਤੂੰ ਆਪੇ ਵੇਖੇਂਗੀ ਨਿੰਮ ਤੇ ਕਿਨੇ ਕਰੇਲਾ ਚੜਦਾ, ਵੇਖੋ ਲੋਕੋ ਵੇ ਮੇਰਾ ਜੇਠ ਗੁਰਮੁਖੀ ਪੜਦਾ। ਤੇਰਾ ਜੇਠ ਕੌਤ ਕੀ ਨੀ ਫਟਾਫਟ ਜਾਏ ਜਮਾਤਾਂ ਚੜਦਾ, ਤੇਰਾ ਜੇਠ ਕੌਤ ਕੀ ਨੀ ਫਟਾਫਟ ਜਾਏ ਜਮਾਤਾਂ ਚੜਦਾ, ਤੇਰਾ ਜੇਠ ਕੌਤ ਕੀ ਨੀ ਫਟਾਫਟ ਫਟਾਫਟ ਜਾਏ ਜਮਾਤਾਂ ਚੜਦਾ।